ਜੀਵਣਾ ਜੇ ਕੋਈ ਸਾਹਿਬਾਂ ਲੈ ਜਾਏ ਹੋਰ ਜਿੰਦੇ ਰਹੇ ਤੇ ਮੇਲੇ ਹੋਣਗੇ ਮੇਰੀ ਹੱਥ ਮੌਲਾ ਦੇ ਡੋਰ ਜਾਂ ਸਾਹਿਬਾਂ ਕੋਲ ਜ਼ਰੂਰ ਮੈਂ ਕਿਉਂ ਬਣਾ ਇਸ਼ਕ ਦਾ ਚੋਰ ਕਰੀ ਦੁਆ ਮੇਰੇ ਵਿੱਚ ਹੱਕ ਦੇ ਕੈਨੂੰ ਰੋ ਰੋ ਪਾਉਂਦਾ ਸ਼ੋਰ ਇਹ ਕਹਿਰ ਕਮਾਉਣਾ ਬਾਬਲਾ ਮੇਰੀ ਲੱਗੀ ਪ੍ਰੀਤ ਨਾ ਤੋੜ ਸਾਹਿਬਾਂ ਜੱਟ ਮਿਰਜ਼ੇ ਦੀ ਨਾਰ ਹੈ ਸਾਡਾ ਰੱਬ ਬਣਾਇਆ ਜੋੜ ਜੇ ਨਾ ਗਿਆ ਤਾਂ ਮੂਜ਼ੀ ਕਹਿਣਗੇ ਮੈਨੂੰ ਖਲਕਤ ਲੱਖ ਕਰੋੜ ਮੈਨੂੰ ਦੁਨੀਆਂ ਦੇ ਵਿੱਚ ਬਾਬਲਾ ਇੱਕੋ ਜੱਟੀ ਸਾਹਿਬਾਂ ਦੀ ਲੋੜ ਭਾਵੇਂ ਹੋਵੇ ਹੂਰ ਬਹਿ ਸਿੱਧੀ ਮੈਨੂੰ ਸਾਹਿਬਾਂ ਜਿਹੀ ਨਾ ਹੋਰ ਮੇਰਾ ਰਾਹ ਖੜੀ ਉਹ ਵੇਖਦੀ ਮੁਖਤਾਨਾ ਬਾਦ ਵਾਲ ਮੋੜ ਜੱਟੀ ਸਾਬਤ ਸਦਕ ਇਮਾਨ ਦੇ ਸਿਰ ਜਾਲੇ ਦੁੱਖ ਕਰੋੜ ਤੂੰ ਛੱਡ ਦੇ ਬਕੀ ਦੀ ਵਾਗ ਨੂੰ ਬਾਬਾ ਬਹਿ ਜਾ ਆਸਾਂ ਤੋੜ ਰੋਂਦਾ ਛੱਡ ਨਾ ਜਾ ਪਰਿਵਾਰ ਨੂੰ ਜਾਂ ਟੁਰ ਪਿਆ ਮਿਰਦਾ ਸ਼ੇਰ ਉਸ ਨਾਮ ਖੁਦਾ ਦਾ ਜੰਗ ਨੂੰ ਯਾਰੋ ਵਾਗਾਂ ਲਈਆਂ ਫੇਰ ਨਾ ਮੁੜੇ ਕਹਿਣੇ ਬਾਪ ਦੇ ਉਹਨੂੰ ਮੌਤ ਲੈ ਚੱਲੀ ਘੇਰ ਅੱਡੀ ਮਾਰਦਾ ਜੋਸ਼ ਦੀ ਜੱਟ ਬੱਕੀ ਨੂੰ ਲੈਂਦਾ ਛੇੜ ਉਹ ਬਿਜਲੀ ਵਾਂਗੂ ਚੱਲਦੀ ਉਹ ਬੱਕੀ ਬੜੀ ਦਲੇਰ ਜੱਟ ਸਿਆਲਾਂ ਦੀ ਜੂਹ ਜਾ ਬੜੀ ਉਸ ਜ਼ਰਾ ਨਾ ਲਾਈ ਦੇਰ ਉੱਚੇ ਮਹਲ ਸਾਹਿਬਾਂ ਦੇ ਵੇਖ ਕੇ ਖੁਸ਼ ਹੋ ਗਿਆ ਖਰ ਦਲੇਰ ਸਾਰੇ ਸ਼ਹਿਰ ਵਿੱਚ ਖੁਸ਼ੀਆਂ ਹੁੰਦੀਆਂ ਪੈਂਦੀ ਢੋਲਾਂ ਦੀ ਗਮਘੇਰ ਜੱਟ ਘਰ ਬੀਬੋ ਦੇ ਆ ਗਿਆ ਵਾਗ ਬੱਕੀ ਦੀ ਫੇਰ ਨਾ ਮੁੜੇ ਕਹਿਣੇ ਬਾਪ ਦੇ ਉਹਨੂੰ ਮੌਤ ਲੈ ਆਈਆ ਘੇਰ ਉੱਥੇ ਆਣ ਕੇ ਸਾਹਿਬਾਂ ਬੁਲਾਇਆ ਨੇ ਤੇ ਉਹਨੇ ਆਖਿਆ ਅੱਧੀ ਰਾਤ ਦਾ ਵੇਲਾ ਹੋਇਆ ਇੱਥੋਂ ਚਲੇ ਚਲਾਂਗੇ ਸਾਹਿਬਾਂ ਗਈ ਜਾ ਕੇ ਉਹ ਨੀਂਦ ਆਈ ਉਹ ਸੋ ਗਈ ਉਹ ਕੋਨਾ ਆਈ ਅੱਧੀ ਰਾਤ ਹੋ ਗਈ ਫਿਰ ਮਿਰਜ਼ਾ ਮਾਸੀ ਬੀਬੋ ਨੂੰ ਆਦਾ ਫਿਰ ਮਿਰਜ਼ਾ ਮਾਸੀ ਬੀਬੋ ਨੂੰ ਆਖਦਾ ਸਾਹਿਬਾਂ ਟੁਰ ਗਈ ਆ ਲਾਰੇ ਲਾ ਉਹ ਇਹ ਵੇਲਾ ਅੱਧੀ ਰਾਤ ਦਾ ਕਿਰੇ ਜਾਏ ਨਾ ਵਕਤ ਵਿਆਹ ਇਹ ਆਖ ਕੇ ਮਿਰਜ਼ੇ ਜੱਟ ਨੇ ਲਈ ਬੱਕੀ ਤੇ ਕਾਠੀ ਪਾ ਪਹੁੰਚਿਆ ਮਹੱਲੇ ਖੀਵੇ ਖਾਣ ਦੇ ਖੜਾ ਵੇਖੇ ਨਜ਼ਰ ਦੁੜਾ ਪੰਜ ਕਿੱਲੀਆਂ ਕੱਢ ਕੇ ਜੱਟ ਨੇ ਵਿੱਚ ਕੰਧ ਦੇ ਗੁੱਡੀਆਂ ਚਾ ਜੱਟ ਕਿੱਲੀ ਬਕੱਲੀ ਚੜ੍ਹ ਗਿਆ ਮੂੰਹ ਕਰਕੇ ਯਾਦ ਖੁਦਾ ਨਾਲੇ ਪੰਜੇ ਪੀਰ ਦਾ ਆਉਂਦਾ ਤੇ ਲੱਖ ਲੱਖ ਕਰੇ ਦਵਾ ਉਸ ਚੜ੍ਹ ਕੇ ਉੱਪਰ ਮਹੱਲ ਦੇ ਕੀਤੀ ਚਾਰੋ ਤਰਫ ਨਿਗਾਹ ਸੁੱਤਾ ਕੁੰਭਾ ਖੀਵੇ ਖਾਣ ਦਾ ਨਾ ਖਬਰ ਕਿਸੇ ਨੂੰ ਕਹਾ ਦੋਨੋਂ ਸੁੱਤੇ ਮੀਰ ਸ਼ਮੀਰ ਵੀ ਜਿਹੜੇ ਸਾਹਿਬਾਂ ਦੇ ਸਕੇ ਭਰਾ ਜੱਟ ਦਿਲ ਦੇ ਵਿੱਚ ਨਾ ਡੋਲਿਆ ਦਿੱਤੇ ਦੀਵੇ ਸਭ ਬੁਝਾ ਫਿਰ ਪਹੁੰਚਿਆ ਕੋਲ ਯਾਰ ਦੇ ਤੇ ਠੋਕਰ ਮਾਰੀ ਜਾ ਕਹਿੰਦਾ ਉੱਠ ਨੀ ਸਾਹਿਬਾਂ ਝੂਠੀਏ ਕਿਉਂ ਸੁੱਤੀਏ ਹੋਸ਼ ਭੁਲਾ ਉੱਠ ਚੱਲੀਏ ਦਾਨਾਬਾਦ ਨੂੰ ਜਿਹੜੀ ਕਰੇ ਖੁਦਾ ਜਦੋਂ ਠੋਕਰ ਮਾਰੀ ਜੱਟ ਨੇ ਸਾਹਿਬਾਂ ਉੱਠੀ ਹੋਸ਼ਿਆਰ ਉਸ ਪਾਲੇ ਜ਼ਰੀ ਦੇ ਕੱਪੜੇ ਨਾਲੇ ਗਹਿਣੇ ਹਾਰ ਸ਼ਿੰਗਾਰ ਉਹ ਟੁਰ ਪਈ ਨਾਲ ਯਾਰ ਦੇ ਨਿਕਲੇ ਘਰ ਤੂੰ ਬਾਹਰ ਵਾਰ ਸਾਹਿਬਾਂ ਵੇਖ ਬੱਕੀ ਨੂੰ ਆਖਦੀ ਓਏ ਕੀ ਕੀਤੇ ਕਹਿਰ ਘਰ ਓਏ ਸੂਏ ਰੰਗ ਦੀ ਦੁਮਲੀ ਜੱਟਾ ਲਿਆਂਦੀ ਆ ਕਿੱਥੋਂ ਟੋਰ ਇਸ ਨਹੀਂ ਤਬੇਲਾ ਕੱਢਣਾ ਨਹੀਂ ਪਿੱਠੇ ਦੀ ਵੀ ਜ਼ੋਰ ਉਹ ਖੜਕਣੀ ਦੀਆਂ ਪਸਲੀਆਂ ਨਾਲੇ ਹਲਦੇ ਇਹਦੇ ਜੋੜ ਅੱਧ ਪਿੰਡੇ ਦੇ ਜਾ ਕੇ ਇਹਨੇ ਹੋ ਜਾਣਾ ਕਮਜ਼ੋਰ ਉਹ ਜੇ ਘਰ ਨਹੀਂ ਸੀ ਤੇਰੇ ਬਾਪ ਦਾ ਫਿਰ ਮੰਗ ਲਿਆਉਂਦਾ ਹੋਰ ਮਿਰਜ਼ਾ ਅੱਗੋਂ ਮਿਰਜ਼ਾ ਬੋਲਿਆ ਕਹਿੰਦਾ ਇਸ ਕਾਰਨ ਬੋਲ ਮੇਰੀ ਬੱਕੀ ਪੂਨ ਦਾ ਪੁਤਲਾ ਉੱਡ ਜਾਂਦੀ ਮਾਰ ਉਡਾਰ ਇੱਕ ਨਹਿਜ ਨਾ ਪਈ ਛੂਕਦੀ ਇਸ ਟੱਪ ਕੇ ਜਾਤਾ ਪਾਰ ਮੇਰੀ ਬੱਕੀ ਨੂੰ ਲਾਜ ਕਿਉਂ ਲਾਉਂਦੀ ਇਹ ਤਾਂ ਪਰੀ ਦੀ ਖਾਸ ਉਤਾਰ ਉਹ ਮੇਰੀ ਬੱਕੀ ਦੀ ਡਰਨ ਫਰਿਸ਼ਤੇ ਡਰੇ ਜੱਟ ਤੂੰ ਸੰਦਲ ਬਾਰ ਤੂੰ ਚੜ੍ਹ ਜਾ ਬੱਕੀ ਦੀ ਬੈਲ ਤੇ ਛੇਤੀ ਹੋ ਜਾ ਤੂੰ ਅਸਵਾਰ ਦਾਨਾਬਾਦ ਨੂੰ ਚੱਲੀਏ ਇੱਕ ਅੱਖ ਦੇ ਵਿੱਚ ਪਲਕਾਰ ਸਾਹਿਬਾਂ ਪੈਰ ਰਕਾਬੇ ਗੱਤ ਕੇ ਬਹਿ ਗਈ ਬੱਕੀ ਦੇ ਉੱਤੇ ਜਾ ਉੱਤੇ ਬਹਿ ਗਿਆ ਮਿਰਜ਼ਾ ਖਾਨ ਵੀ ਦਿੱਤੀ ਅੱਡੀ ਘੋੜੀ ਨੂੰ ਲਾ ਜੱਟ ਬੱਕੀ ਨੇ ਛਾਲਾਂ ਮਾਰੀਆਂ ਗਈ ਕੰਧੂ ਪਾਰ ਸਫਾ ਜਾਂਦਾ ਮਾਸੀ ਬੀਬੋ ਨੂੰ ਆਖਦਾ ਮਨ ਸਲਾਮ ਦੁਆ ਲੈ ਚੱਲਿਆ ਸਾਹਿਬਾਂ ਨਾਰ ਨੂੰ ਲਈ ਬੱਕੀ ਉੱਪਰ ਚੜਵਾ ਆਏ ਬਾਹਰ ਦੋਨੋਂ ਜੰਗ ਸ਼ਹਿਰ ਦੇ ਪੈ ਗਏ ਦਾਨਾਬਾਦ ਦੇ ਰਾਹ ਅੱਗੇ ਬ੍ਰਾਹਮਣ ਘਰ ਦਾ ਮਿਲ ਪਿਆ ਕਰੇ ਲੱਖ ਲੱਖ ਸੀਸ ਨਵਾ ਉਸੇ ਵੇਲੇ ਮਿਰਜ਼ੇ ਖਾਨ ਨੇ ਲਿਆ ਹੱਥ ਖੇਸੇ ਵਿੱਚ ਪਾ ਉਸ ਪੰਜੀ ਮੋਹਰਾਂ ਕੱਢ ਕੇ ਉਸ ਬ੍ਰਾਹਮਣ ਨੂੰ ਦੇਵੇ ਚਾਹ ਕਹਿੰਦਾ ਲੈ ਹਾਂ ਲਾਗ ਸੰਭਾਲ ਲੈ ਚੱਲਿਆ ਨਾਰ ਵਿਆਹ ਜਾ ਕੇ ਕਹਿੰਦੀ ਖੀਵੇ ਖਾਨ ਨੂੰ ਕਰੇ ਸਾਹਿਬਾਂ ਦੀ ਢੂੰਡ ਨਾ ਕਾ ਜੱਟ ਲੈ ਗਿਆ ਦਾਨਾਬਾਦ ਨੂੰ ਤੁਸੀਂ ਢੂੰਡੇ ਉਹਨਾਂ ਵਿੱਚ ਰਾਹ ਇਹ ਆਖ ਕੇ ਜੱਟੀ ਜੱਟ ਨੇ ਲਈ ਨੀਲੀ ਦੀ ਬਾਗ ਪਵਾ ਉਹ ਜਾ ਉਪੜਦੇ ਵਿੱਚ ਬਾੜ ਦੇ ਜਿੱਥੇ ਜੰਡ ਕਰੀਰਾ ਗਾ ਉਹ ਬੇਲਾ ਮਾਰੋ ਸ਼ੌਕ ਦਾ ਤੇ ਰਾਹ ਸੁਕਾਟੇ ਲਾ ਪਰ ਜੱਟ ਨੂੰ ਖੌਫ ਨਾ ਜਾਣ ਦਾ ਦਿੱਤਾ ਇਸ਼ਕ ਨੇ ਨਸ਼ਾ ਚੜ੍ਹਾ ਜਦੋਂ ਯਾਰ ਯਾਰਾਂ ਨੂੰ ਮਿਲ ਗਏ ਦਿੱਤਾ ਦੋਈ ਫਰਾਕ ਮਿਟਾ ਪਰ ਪਤਾ ਨਾ ਸੀ ਤਕਦੀਰ ਦਾ ਉਹਦੇ ਸਿਰ 'ਤੇ ਆਈ ਕਜ਼ਾ ਉਹਨੂੰ ਅਜਲ ਆਵਾਜ਼ਾਂ ਮਾਰਦੀ ਉਹ ਜੱਟਾ ਘੜੀ ਕੁ ਵਕਤ ਲੰਘਾ ਤੇਰੇ ਵਾਅਦੇ ਪੂਰੇ ਹੋ ਗਏ ਜਿਵੇਂ ਆਇਆ ਦਰੋਂ ਲਿਖਾ ਲੈ ਹਵਾਲੇ ਰੱਬ ਦੇ ਸੱਜਣੋਂ ਮੇਲੇ ਚਾਰ ਦਿਨਾਂ ਦੇ ਉਸ ਦਿਨ ਈਦ ਮੁਬਾਰਕ ਹੋ ਸੀ ਜਿਸ ਦਿਨ ਫੇਰ ਮਿਲਾਂਗੇ ਲਓ ਜੀ